पराली साड़ना कोई साडा शौक नहीं गा, साडी मजबूरी है। पराली साड़ना कोई साडा शौक नहीं गा, साडी मजबूरी है। पराली सरकार कोई जिवें हुण फैक्ट्रियां लगियां इन्हां नूं कह के यानी कि चुकवाई जाए जां तां कोई इहदा हल कीता जाए। पराली नूं जदों असीं अग लाउणे आ साडी मजबूरी बण जांदी है, साडे दिल नूं इक खिच पैंदी है कि असीं इह क्यों करदे हां, पर ना चाहुंदे होए वी सानूं मजबूरी च करना पैंदा। यानी कि सरकार इहदे ते कोई वी जिवें हुण चलो कीते आ, काफ़ी उपराले कीते आ सरकार ने, पर उह जिवें अजे पूरे कामयाब नहीं हो रहे। ਜਿਵੇਂ ਕਿ ਹੋਰ ਵਧੀਆ ਤਕਨੀਕ 'ਚ ਸੰਦ ਦਿੱਤੇ ਜਾਣ, ਸਬਸਿਡੀ ਵਗੈਰਾ ਦਿੱਤੀ ਜਾਏ, ਅਤੇ ਅੱਗੇ ਨਾਲੋਂ ਤਾਂ ਵੈਸੇ ਬਹੁਤ ਫਰਕ ਪੈ ਗਿਆ ਅੱਗ ਲਾਉਣ ਦੇ ਰੁਝਾਨ ਨੂੰ, ਪਰ ਫਿਰ ਵੀ ਜਿਹੜੇ ਹੈਗੇ ਆ ਕਿ ਹੋਰ ਜ਼ਿਆਦਾ ਫਰਕ ਪੈ ਜਾਏਗਾ ਸਰਕਾਰ ਇਹਦੇ ਵੱਲ ਥੋੜ੍ਹਾ ਜਿਹਾ ਹੋਰ ਧਿਆਨ ਦੇਵੇ ਤਾਂ। ਕੀ ਤੁਸੀਂ ਅੱਗ ਲਗਾਉਂਦੇ ਹੋ ਅਤੇ ਤੁਹਾਡੇ ਖੁਦ ਨੂੰ ਨਹੀਂ ਇਹ ਨੁਕਸਾਨ ਕਰਦੀ, ਤੁਹਾਡੀ ਸਿਹਤ ਨੂੰ ਨੁਕਸਾਨ ਕਰਦੀ? ਕਿਸੇ ਨੂੰ ਨੁਕਸਾਨ ਕਰਨ ਨਾਲੋਂ ਪਹਿਲਾਂ ਸਾਡੇ 'ਤੇ ਨੁਕਸਾਨ ਹੁੰਦਾ, ਕਿਉਂਕਿ ਜਦੋਂ ਅਸੀਂ ਅੱਗ ਲਾਉਣੀ ਹੈ ਸਭ ਤੋਂ ਪਹਿਲਾਂ ਧੂੰਆਂ ਹੀ ਸਾਨੂੰ ਆਉਣਾ ਹੈ। ਔਰ ਸਾਡੇ ਵੀ ਬੱਚੇ ਇਸੇ ਸਮਾਜ 'ਚ ਹੀ ਰਹਿੰਦੇ ਆ, ਇੱਥੇ ਹੀ ਰਹਿੰਦੇ ਆ, ਹਰੇਕ ਨੂੰ ਹੀ ਨੁਕਸਾਨ ਹੈ, ਪਰ ਸਾਡੀ ਮਜਬੂਰੀ ਹੈ, ਅਸੀਂ ਕਰੀਏ ਕੀ ਦੱਸੋ।